ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਵਿੱਚ। ਅੱਜ ਸੀਗਾ ਆਪਣਾ ਡੇ 3 ਐਜ਼ ਪਰ ਮਾਈ ਵੀਡੀਓਜ਼। ਅਤੇ ਅੱਜ ਸ਼ਾਹ ਜੀ ਵੀ ਮੇਰੇ ਨਾਲ ਭੱਜੇ ਨੇ ਪੂਰਾ ਅੱਧਾ ਘੰਟਾ। ਇਹਨਾਂ ਦਾ ਵੀ ਜੀ ਕਰ ਗਿਆ। ਅਤੇ ਦੇਖ ਸਕਦੇ ਹੋ ਮੌਸਮ ਦਾ ਹਾਲ, ਹਵਾ ਚੱਲਦੀ ਪਈ ਆ ਅਤੇ ਸੂਰਜ ਉੱਗਿਆ ਹੋਇਆ, ਬਟ ਦੈਟ ਇਜ਼ ਬਿਹਾਈਂਡ ਦ ਕਲਾਊਡਸ। ਬਾਕੀ ਮੀਂਹ ਥੋੜ੍ਹਾ ਪਿਆ ਸੀਗਾ ਜਦੋਂ ਮੈਂ ਆਈ ਸੀ। ਅਤੇ ਬਾਕੀ ਬਣੇ ਰਹਿਣ ਲਈ ਧੰਨਵਾਦ। ਮਿਲਦੇ ਹਾਂ ਅਗਲੇ ਵਲੌਗ ਵਿੱਚ।